आईफोन दे विच मेमोरी कार्ड जाने के एसडी कार्ड क्यों नहीं हुंदा? कैप्सूल ज्यादातर दो रंगा दे ही क्यों हुंदे ने? तुसी किसे इंसान दी असलियत नूं किवें जान सकदे हो कि ओह जैस जा दिखाई दे रहा है कि सचमुच ओह जा है जां ओह दिखावा कर रहा है? एक अजिहा इंसान जिसने कल्ले ही अजिहा कम कर दिखाया जिसनूं गवर्नमेंट भी नहीं कर सकी सी। अजिही रोचक तत चैनल लई जुड़े रहो मेरे नाल, मैं तुहाडा होस्ट जसप्रीत सिंह, तुसी देख रहे हो जो टीवी। जेकर तुसी साडे नाल किसी भी तरह की गलबात या राबता करना चाहते हो तो तुसी साडे इंस्टाग्राम पेज जो टीवी ऑफिशियल के उपर जाके सानू मैसेज कर सकते हो। इंस्टाग्राम का लिंक इस वीडियो की डिस्क्रिप्शन दे विच है। चीन की महान दीवार दुनिया के सात अजूबों के विचों एक है क्योंकि यह कंध बहुत ज्यादा मजबूत और कमाल की बनी हुई है। जिस टाइम चीन की दीवार बनी सी उस टाइम सीमेंट नहीं होता सी, फिर भी यह दीवार इतनी मजबूत किवें बन गई? तो इसका जवाब यह है कि चीन की यह दीवार के विच सीमेंट की जगह से चौलों को वरत्या गया है। चीन की यह कंध चौलों के आटे की पेस्ट के नाल बनाई गई है तो फिर भी यह इतनी ज्यादा मजबूत है। जेकर तुसी किसे इंसान की असलियत नूं जानना है कि उसका सुभाग किहो जिहा है, जिहो जिहा वह अपने आप नूं दिखा रहा है कि अंदरों भी वह सचमुच उहो जिहा ही है, तो उस इंसान नूं तुसी लो लैवल के लोग जिवें कि वेटर हो गए या राह दे विच रेहड़ी लगाउण वाले हो गए उन्हां दे नाल मिलवाओ। जेकर वह इंसान ईगो दे नाल भरिया होया होया तां वह वेटर या रेहड़ी लगाउण वाले दे नाल बहुत रुखे तरीके नाल गलबात करेगा ते वह वेटर नूं अपने आप तो काफी लो स्टैंडर्ड दा समझेगा, हालांकि काम कोई भी वड्डा छोटा नहीं हुंदा। जेकर वह इंसान का सुभाग वधिया है तां वह वेटर दे नाल भी बहुत नरमी अते हलीमी दे नाल गलबात करेगा। इत्थों तुसी जज कर सकते हो कि सामने वाले इंसान का असली सुभाग किहो जिहा है। जिमें कि टोनी स्टार्क ने कहा है कि अमीर होना किसी सुपर पावर तो घट नहीं है, पर किंग सोलोमैन ने तो अमीर होने की हद ही पार कर दिती सी। ये तो आप सारियां नूं ही पता है कि राजे महाराजे बहुत ज्यादा अमीर होया करते सन। अज तक की इंसानी हिस्टरी दे विच किंग सोलोमैन जिन्ना अमीर इंसान दुनिया दे विच कोई नहीं होया, ते अगे फ्यूचर जाने के भविख दे विच भी उन्हां जिन्ना अमीर कोई नहीं बन सकेगा। जेकर आपां एवरेज दे विच गल करिए तां अमेरिका दे विच रहण वाला जिहड़ा कोई इंसान एक डॉलर नूं जिवें खर्च करता है, उन्ना ही किंग सोलोमैन दे लई $10 मिलियन खर्च करना सी। जाने के किंग सोलोमन इन्ना ज्यादा अमीर सी कि वह $10 मिलियन नूं एक डॉलर की तरह खर्च करते सन। की तुसी जानते हो कि हर एक ग्रह की अपनी एक अलग आवाज होंदी है? जिवें कि जुपिटर ग्रह की आवाज एहो जी है जिवें कि वह पानी के अंदर होवे, ते नेपट्यून ग्रह की आवाज एहो जी है जिवें कि समुद्र दीआं लहरां दी हुंदी है, ते सैटर्न ग्रह की आवाज किसी ड्रामनी फिल्म के बैकग्राउंड साउंड वर्गी है। जेकर तुहाडे नाल कुछ बहुत ज्यादा बुरा होया है ते तुसी बहुत ज्यादा दुखी हो ते तुसी अपने हंजुआं नूं रोकण दी कोशिश कर रहे हो, ते उस टाइम ही कोई तुहाडे कोल आके तुहानूं इह गल कह दिंदा है कि तुसी ठीक हो, तुहानूं कोई प्रॉब्लम तां नहीं है, तां उसदी इह गल सुण के तुसी अपने हंजुआं नूं नहीं रोक सकोगे। चाहे तुसी किन्नी भी ज्यादा कोशिश कर लो, तुहाडे हंजू फिर भी निकल जाणगे क्योंकि इह इक ह्यूमन साइकोलॉजी है। यह वीडियो हंडई कंपनी वालों स्पॉन्सर नहीं है ते ना ही मैं हंडई कंपनी का बहुत बड़ा फैन हाँ, पर इस कंपनी ने जिहड़ी कार बनाई है उस बारे जान के तुसी भी हैरान रह जाओगे। हंडई कंपनी की जिहड़ी नेक्सो कार है यह जिनी हवा रिलीज करती है वह हवा 99.9% कार्बन फ्री होंगी है, जाने के हवा कुदरती हवा जिनी साफ होंगी है तो पोल्यूशन फ्री भी। यह एक साइकोलॉजिकल फैक्ट है कि जेकर तुसी बहुत ज्यादा इमोशनल हो तो तुहानूं ज्यादा नींद लेनी चाहिए है। कई सर्वेयां दे विच इह गल सामने आई है कि ज्यादा नींद लैण दे नाल इंसान घट इमोशनल बन जाता है, ते घट नींद लैण वाला इंसान चिड़चिड़ा अते ज्यादा इमोशनल हुंदा है। की तुहानूं पता है कि पूरी दुनिया दे विच 11,000 तो भी वध लोकां ने एक अजिही दवाई जाने के मेडिसन लई है जिस दे विच कैमरा हुंदा है? यह मेडिसन साडे मूंह दे राहीं सीधी डाइजेस्ट सिस्टम दे विच नहीं जांदी, बल्कि यह साडे सारे शरीर दे विच घुमदी है ते साडे शरीर दे सारे जरूरी अंगां नूं चैक करदी है, ते उन्हां सारे अंगां नूं चैक करदी है जिन्हां दे विच कैंसर होण दा खतरा हुंदा है। जेकर इस नूं साडे शरीर दे किसी भी हिस्से दे विच कैंसर वर्गा खतरा दिखाई दिंदा है तां यह डॉक्टर नूं वार्निंग मैसेज सेंड कर दिंदी है, ते नाल ही इह इक मैसेज मरीज नूं भी सेंड कर दिंदी है इक ऐप दे जरिए। इस दवाई ने 11,000 लोगों के 400 लोगों की जान बचाई है। जिहड़े कि सोलर पैनल होंदे ने बहुत ज्यादा महंगे होंदे हन, पर 27 साल के एक स्टूडेंट ने एक अजिहा सोलर पैनल बनाया है जिस नूं तुसी अपने घर दीआं खिड़कियां दे उपर भी लगा सकते हो, ते इह सोलर पैनल सब्जियां दी रहिंद खूंद तों बनिया है, ते इसकी खासियत यह है कि यह बदलवाई वाले दिनों दे विच भी इलैक्ट्रिसिटी नूं बनाउंदा है। तुसी जिहड़ी इह फोटो देख रहे हो इस दे विच दिखण वाले इह दोने इंसान दुनिया दे अज सब तो अमीर इंसानां दे विचों इक ने, पर जदों दी उहनां दी इह फोटो है जाने के 2004 दी उदों इह अमीर नहीं सन बल्कि नॉर्मल इंसान सन। इलॉन मस्क उस टाइम पढ़ रहे सन ते जेफ बेजोस ने उस टाइम एमाजॉन दी बस शुरुआत ही कीती सी। उदों ही इह दोने जाने कंप्यूटर फ्यूचर दे विच की कर सकेगा इस दे उपर चर्चा करन लई इकट्ठे होए सन, पर अज जेफ बेजोस ते इलॉन मस्क दुनिया दे अमीर आदमियों दे विचों इक गिणे जांदे ने।
ਥਾਈਲੈਂਡ ਦੇ ਵਿੱਚ ਰਹਿਣ ਵਾਲੇ ਇੱਕ ਲੜਕੇ ਨੇ ਇੰਟਰਨੈਟ ਦੇ ਉੱਪਰ ਆਈਫੋਨ ਨੂੰ ਆਰਡਰ ਕੀਤਾ। ਥਾਈਲੈਂਡ ਦੇ ਵਿੱਚ ਆਈਫੋਨ ਕਾਫੀ ਜ਼ਿਆਦਾ ਮਹਿੰਗਾ ਹੈ, ਪਰ ਇਸ ਲੜਕੇ ਨੂੰ ਇੱਕ ਵੈਬਸਾਈਟ ਦੇ ਉੱਪਰ ਆਈਫੋਨ ਕਾਫੀ ਜ਼ਿਆਦਾ ਸਸਤਾ ਮਿਲ ਰਿਹਾ ਸੀ, ਇਸ ਲਈ ਇਸ ਲੜਕੇ ਨੇ ਬਿਨਾਂ ਕੋਈ ਸੋਚੇ ਹੀ ਉਸੇ ਟਾਈਮ ਹੀ ਆਈਫੋਨ ਨੂੰ ਆਰਡਰ ਕਰ ਦਿੱਤਾ। ਪਰ ਜਦੋਂ ਇਸ ਦੇ ਘਰ ਕੋਰੀਅਰ ਵਾਲਾ ਇਸ ਨੂੰ ਆਈਫੋਨ ਦੇਣ ਆਇਆ ਤਾਂ ਇਹ ਲੜਕਾ ਹੈਰਾਨ ਰਹਿ ਗਿਆ, ਕਿਉਂਕਿ ਉਸ ਕੋਰੀਅਰ ਦੇ ਬਾਕਸ ਦੇ ਅੰਦਰ ਇਸ ਦੇ ਲੱਕ ਜਿੰਨਾ ਵੱਡਾ ਇੱਕ ਆਈਫੋਨ ਸੀ, ਜਿਹੜਾ ਕਿ ਇੱਕ ਦਿਖਾਵੇ ਵਾਲਾ ਹੀ ਆਈਫੋਨ ਸੀ। ਉਹ ਨਾ ਚੱਲ ਰਿਹਾ ਸੀ ਤੇ ਨਾ ਹੀ ਉਸਦੇ ਅੰਦਰ ਕੁਝ ਸੀ, ਤੇ ਫਿਰ ਇਸ ਨੂੰ ਮਹਿਸੂਸ ਹੋਇਆ ਕਿ ਇਹ ਠੱਗਿਆ ਜਾ ਚੁੱਕਿਆ ਹੈ। ਇਸ ਲਈ ਜੇਕਰ ਤੁਸੀਂ ਕਦੇ ਵੀ ਆਈਫੋਨ ਆਰਡਰ ਕਰਨਾ ਹੈ ਤਾਂ ਆਈਫੋਨ ਦੀ ਆਫੀਸ਼ੀਅਲ ਸਾਈਟ ਦੇ ਉੱਪਰ ਜਾ ਕੇ ਹੀ ਇਸ ਨੂੰ ਆਰਡਰ ਕਰੋ। ਇਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜੇਕਰ ਕੋਈ ਇਨਸਾਨ ਨਸ਼ਾ ਕਰਦਾ ਹੈ ਤਾਂ ਇੱਕ ਦਿਨ ਉਹ ਇਸ ਦਾ ਆਦੀ ਜ਼ਰੂਰ ਹੋ ਜਾਂਦਾ ਹੈ। ਨਸ਼ਾ ਇਕੱਲੇ ਇਨਸਾਨ ਉੱਪਰ ਨਹੀਂ ਬਲਕਿ ਜਾਨਵਰਾਂ ਦੇ ਉੱਪਰ ਵੀ ਸੇਮ ਇਫੈਕਟ ਕਰਦਾ ਹੈ, ਜਿਵੇਂ ਕਿ ਇਹ ਪਾਈਥਨ ਡਰੱਗ ਲੈਬ ਦੇ ਵਿੱਚ ਰਹਿਣ ਕਰਕੇ ਮੈਥ ਦਾ ਆਦੀ ਹੋ ਗਿਆ ਸੀ, ਜਿਹੜੀ ਕਿ ਇੱਕ ਤਰ੍ਹਾਂ ਦੀ ਡਰੱਗ ਹੀ ਹੁੰਦੀ ਹੈ। ਤੇ ਫਿਰ ਇਸ ਪਾਈਥਨ ਨੂੰ ਨਸ਼ੇ ਦੀ ਲੱਤ ਛਡਾਉਣ ਦੇ ਲਈ 7 ਮਹੀਨੇ ਨਸ਼ਾ ਛਡਾਊ ਕੇਂਦਰ ਯਾਨੀ ਕਿ ਡਰੱਗ ਰੀਹੈਬ ਸੈਂਟਰ ਦੇ ਵਿੱਚ ਛੱਡਣਾ ਪਿਆ। ਇਤਫਾਕ ਕੀ ਤੁਸੀਂ ਇਸ ਸ਼ਬਦ ਦੇ ਉੱਪਰ ਯਕੀਨ ਕਰਦੇ ਹੋ? ਜੇਕਰ ਨਹੀਂ ਕਰਦੇ ਤਾਂ ਇਹ ਕਹਾਣੀ ਸੁਣਨ ਤੋਂ ਬਾਅਦ ਤੁਸੀਂ ਜ਼ਰੂਰ ਇਸ ਦੇ ਉੱਪਰ ਯਕੀਨ ਕਰਨ ਲੱਗੋਗੇ। ਸਾਲ 1654, 1785 ਅਤੇ 1820 ਦੇ ਵਿੱਚ ਪਾਣੀ ਵਾਲੇ 3 ਜਹਾਜ਼ ਯਾਨੀ ਕਿ ਸ਼ਿਪ ਇੱਕ ਸੇਮ ਜਗ੍ਹਾ ਦੇ ਉੱਪਰ ਟਕਰਾਏ ਅਤੇ ਡੁੱਬ ਗਏ। ਇਹ ਤਿੰਨੇ ਦੇ ਤਿੰਨੇ ਜਹਾਜ਼ 5 ਦਸੰਬਰ ਵਾਲੇ ਦਿਨ ਹੀ ਡੁੱਬੇ ਸਨ, ਤੇ ਇਹਨਾਂ ਤਿੰਨੇ ਜਹਾਜ਼ਾਂ ਦੇ ਵਿੱਚੋਂ ਸਿਰਫ ਇੱਕ ਆਦਮੀ ਹੀ ਬਚਿਆ ਸੀ, ਤੇ ਤਿੰਨੇ ਆਦਮੀਆਂ ਦਾ ਨਾਮ ਇੱਕ ਸੀ ਯਾਨੀ ਕਿ ਵਿਲੀਅਮ ਹਗਸ। ਇਹ ਇਤਫਾਕ ਹੈ ਜਾਂ ਕੁਝ ਹੋਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਪੰਜਾਬ ਦੇ ਵਿੱਚ ਰਹਿਣ ਵਾਲੇ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਨੇ ਇਕੱਲਿਆਂ ਹੀ 160 ਕਿਲੋਮੀਟਰ ਲੰਬੀ ਬੇਈ ਨਦੀ ਨੂੰ ਸਾਫ਼ ਕਰ ਦਿੱਤਾ ਸੀ। ਇਹ ਸੁਣਨ ਦੇ ਵਿੱਚ ਤਾਂ ਅਸੰਭਵ ਲੱਗਦਾ ਹੈ ਪਰ ਸੱਚ ਹੈ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਨੇ ਕਈ ਵਾਰ ਸਰਕਾਰ ਨੂੰ ਇਸ ਨੂੰ ਸਾਫ਼ ਕਰਨ ਨੂੰ ਕਿਹਾ ਸੀ, ਪਰ ਜਦੋਂ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਆਇਆ ਤਾਂ ਇਹਨਾਂ ਨੇ ਆਪ ਹੀ ਇਹ ਸਾਰੀ ਦੀ ਸਾਰੀ ਬੇਈ ਨਦੀ ਨੂੰ ਸਾਫ਼ ਕਰ ਦਿੱਤਾ। ਤੁਸੀਂ ਇਹ ਤਾਂ ਜ਼ਰੂਰ ਸੁਣਿਆ ਹੋਵੇਗਾ ਕਿ ਜੇਕਰ ਕੋਈ ਕੁਦਰਤ ਦੇ ਨਾਲ ਛੇੜਛਾੜ ਕਰਦਾ ਹੈ ਤਾਂ ਕੁਦਰਤ ਆਪਣਾ ਬਦਲਾ ਜ਼ਰੂਰ ਲੈਂਦੀ ਹੈ, ਜਿਵੇਂ ਕਿ 1960 ਦੇ ਵਿੱਚ ਫਰਾਂਸ ਨੇ ਸਹਾਰਾ ਰੇਗਿਸਤਾਨ ਦੇ ਵਿੱਚ ਨਿਊਕਲੀਅਰ ਟੈਸਟ ਕੀਤਾ ਸੀ, ਤੇ ਅੱਜ ਹਵਾ ਦੀ ਬਹੁਤ ਜ਼ਿਆਦਾ ਸਪੀਡ ਵਧਣ ਦੇ ਨਾਲ ਸਹਾਰਾ ਰੇਗਿਸਤਾਨ ਦੇ ਰੇਡੀਓ ਐਕਟਿਵ ਧੂੜ ਦੇ ਕਣ ਫਰਾਂਸ ਦੇ ਵਿੱਚ ਪਹੁੰਚ ਰਹੇ ਹਨ ਤੇ ਫਰਾਂਸ ਦੀ ਜ਼ਮੀਨ ਨੂੰ ਦੂਸ਼ਿਤ ਕਰ ਰਹੇ ਨੇ। ਸਾਲ 2004 ਦੇ ਵਿੱਚ ਹਾਲੀਵੁੱਡ ਦੀ ਇੱਕ ਫਿਲਮ ਰਿਲੀਜ਼ ਹੋਈ ਸੀ ਜਿਸ ਦਾ ਨਾਮ ਸੀ ਓਸ਼ੀਅਨ 12, ਤੇ ਇਸ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਇਸ ਦੇ ਪ੍ਰੋਡਿਊਸਰ ਨੇ ਫਾਰਮੂਲਾ 1 ਕਾਰ ਦੇ ਉੱਪਰ $3 ਮਿਲੀਅਨ ਦਾ ਡਾਇਮੰਡ ਯਾਨੀ ਕਿ ਹੀਰਾ ਲਗਾ ਦਿੱਤਾ ਸੀ, ਪਰ ਕੁਦਰਤੀ ਰੇਸ ਦੇ ਦੌਰਾਨ ਇਹ ਕਾਰ ਦੁਰਘਟਨਾਗ੍ਰਸਤ ਹੋ ਗਈ ਤੇ ਘਟਨਾ ਦੇ ਦੌਰਾਨ ਇਸ ਦੇ ਉੱਪਰ ਲੱਗਿਆ ਹੀਰਾ ਗੁੰਮ ਗਿਆ। ਇਸ ਨੂੰ ਕਾਫੀ ਜ਼ਿਆਦਾ ਲੱਭਿਆ ਗਿਆ ਪਰ ਇਹ ਮਿਲਿਆ ਨਹੀਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਸੱਪ ਦਾ ਜ਼ਹਿਰ ਇਨਸਾਨ ਦੇ ਖੂਨ ਦੇ ਉੱਪਰ ਕਿਵੇਂ ਅਤੇ ਕਿਹੋ ਜਿਹਾ ਅਸਰ ਕਰਦਾ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਸੱਪ ਦੇ ਜ਼ਹਿਰ ਦੇ ਕਾਰਨ ਕਿਵੇਂ ਇਨਸਾਨ ਦਾ ਖੂਨ ਜੰਮ ਕੇ ਠੋਸ ਬਣ ਜਾਂਦਾ ਹੈ, ਜਿਸ ਦੇ ਨਾਲ ਹੀ ਇਨਸਾਨ ਦੀ ਮੌਤ ਹੁੰਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਕੰਧਾਂ ਦੇ ਉੱਪਰ ਸਕੈਚ ਕਲਰ ਦੇ ਨਾਲ ਲਾਈਨਾਂ ਲਗਾ ਦਿੰਦੇ ਹਨ ਤੇ ਤੁਹਾਡੇ ਕੁਝ ਵੀ ਕਰਨ ਤੇ ਇਹ ਰੰਗ ਕੰਧਾਂ ਦੇ ਉੱਪਰੋਂ ਨਹੀਂ ਉਤਰਦਾ, ਤੇ ਇਸ ਨੂੰ ਉਤਾਰਨ ਦੇ ਲਈ ਤੁਸੀਂ ਹੇਅਰ ਡਰਾਇਰ ਲਓ ਤੇ ਉਸ ਨੂੰ 20 ਤੋਂ 30 ਸੈਕਿੰਡ ਤੱਕ ਉਸ ਰੰਗ ਵਾਲੀ ਜਗ੍ਹਾ ਦੇ ਉੱਪਰ ਚਲਾਓ, ਤੇ ਇਸ ਤੋਂ ਬਾਅਦ ਤੁਸੀਂ ਗਿੱਲਾ ਕੱਪੜਾ ਲੈ ਕੇ ਉਸ ਜਗ੍ਹਾ ਦੇ ਉੱਪਰ ਫੇਰ ਦਿਓ, ਤੁਹਾਡਾ ਸਕੈਚ ਦਾ ਰੰਗ ਕੰਧ ਦੇ ਉੱਪਰੋਂ ਉਤਰ ਜਾਵੇਗਾ। ਟੌਮ ਕਰੂਜ਼ ਕਾਫੀ ਫੇਮਸ ਐਕਟਰ ਨੇ ਤੇ ਇਹਨਾਂ ਦੇ ਸਟੰਟ ਦੀ ਪੂਰੀ ਦੁਨੀਆ ਫੈਨ ਹੈ। ਟੌਮ ਕਰੂਜ਼ ਨੂੰ ਜਾਪਾਨ ਦੇ ਨਾਲ ਕਾਫੀ ਜ਼ਿਆਦਾ ਪਿਆਰ ਹੈ। ਉਹ ਜਾਪਾਨ ਦੇ ਵਿੱਚ ਪਹਿਲੀ ਵਾਰ 10 ਦਸੰਬਰ ਵਾਲੇ ਦਿਨ ਆਏ ਸਨ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਹਰ ਸਾਲ 10 ਦਸੰਬਰ ਵਾਲੇ ਦਿਨ ਨੈਸ਼ਨਲ ਟੌਮ ਕਰੂਜ਼ ਡੇ ਮਨਾਉਂਦੇ ਨੇ ਤੇ ਇਸ ਦਿਨ ਟੌਮ ਕਰੂਜ਼ ਦੀਆਂ ਫਿਲਮਾਂ ਦੇਖਦੇ ਨੇ। ਜੇਕਰ ਤੁਹਾਡੇ ਕੋਲ ਆਈਫੋਨ ਹੈ ਤਾਂ ਤੁਸੀਂ ਇਹ ਗੱਲ ਜ਼ਰੂਰ ਸੋਚੀ ਹੋਣੀ ਹੈ ਕਿ ਇੰਨਾ ਮਹਿੰਗਾ ਫੋਨ ਦੇਣ ਦੇ ਬਾਵਜੂਦ ਵੀ ਐਪਲ ਆਪਣੇ ਫੋਨ ਦੇ ਵਿੱਚ ਮੈਮਰੀ ਕਾਰਡ ਦਾ ਸਲੋਟ ਕਿਉਂ ਨਹੀਂ ਦਿੰਦਾ। ਇਸ ਦੇ 2 ਕਾਰਨ ਨੇ। ਪਹਿਲਾ ਕਾਰਨ ਇਸ ਦਾ ਇਹ ਹੈ ਕਿ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਮੈਮਰੀ ਕਾਰਡ ਆਉਂਦੇ ਹਨ, ਕੁਝ ਵਧੀਆ ਕੁਆਲਿਟੀ ਦੇ ਹੁੰਦੇ ਨੇ ਤੇ ਕੁਝ ਘਟੀਆ ਕੁਆਲਿਟੀ ਦੇ, ਪਰ ਇਹਨਾਂ ਸਾਰੇ ਮੈਮਰੀ ਕਾਰਡ ਦੀ ਸਪੀਡ ਫੋਨ ਦੀ ਇੰਟਰਨਲ ਸਪੀਡ ਤੋਂ ਘੱਟ ਹੁੰਦੀ ਹੈ। ਜੇਕਰ ਤੁਸੀਂ ਕਿਸੇ ਘਟੀਆ ਕੁਆਲਿਟੀ ਦਾ ਮੈਮਰੀ ਕਾਰਡ ਆਪਣੇ ਆਈਫੋਨ ਦੇ ਵਿੱਚ ਲਗਾ ਲਓਗੇ ਤਾਂ ਉਸ ਦੇ ਨਾਲ ਤੁਹਾਡੇ ਆਈਫੋਨ ਦੀ ਸਪੀਡ ਘੱਟ ਜਾਵੇਗੀ ਤੇ ਤੁਹਾਡੇ ਆਈਫੋਨ ਚਲਾਉਣ ਦਾ ਐਕਸਪੀਰੀਅੰਸ ਵਧੀਆ ਨਹੀਂ ਰਹੇਗਾ। ਤੇ ਇਸ ਦਾ ਦੂਜਾ ਕਾਰਨ ਇਹ ਹੈ ਕਿ ਮੈਮਰੀ ਕਾਰਡ ਦਾ ਸਲੋਟ ਦੇਣ ਦੇ ਨਾਲ ਆਈਫੋਨ ਦਾ ਡਿਜ਼ਾਈਨ ਖਰਾਬ ਹੋ ਜਾਵੇਗਾ, ਜਿਵੇਂ ਕਿ ਐਪਲ ਕੰਪਨੀ ਮਸ਼ਹੂਰ ਹੈ ਆਪਣੇ ਪਤਲੇ ਅਤੇ ਵਾਟਰਪਰੂਫ ਫੋਨ ਦੇ ਲਈ। ਇਸ ਦੇ ਨਾਲ ਇਹ ਦੋਨੇ ਚੀਜ਼ਾਂ ਵਿਗੜ ਜਾਣਗੀਆਂ। ਇਹਨਾਂ ਕਾਰਨਾਂ ਕਰਕੇ ਹੀ ਐਪਲ ਆਪਣੇ ਫੋਨ ਦੇ ਵਿੱਚ ਇੰਟਰਨਲ ਸਟੋਰੇਜ ਕਾਫੀ ਦਿੰਦਾ ਹੈ ਪਰ ਮੈਮਰੀ ਕਾਰਡ ਦਾ ਸਲੋਟ ਨਹੀਂ ਦਿੰਦਾ। ਤੁਸੀਂ ਇਹ ਚੀਜ਼ ਜ਼ਰੂਰ ਨੋਟ ਕੀਤੀ ਹੋਣੀ ਹੈ ਕਿ ਜ਼ਿਆਦਾਤਰ ਗੋਲੀਆਂ ਯਾਨੀ ਕਿ ਦਵਾਈਆਂ ਤਾਂ ਇੱਕ ਰੰਗ ਦੀਆਂ ਹੁੰਦੀਆਂ ਨੇ ਪਰ ਕੈਪਸੂਲ 2 ਰੰਗਾਂ ਦੇ ਹੁੰਦੇ ਨੇ। ਕੈਪਸੂਲ ਦੇ ਜਿਹੜੇ 2 ਪਾਰਟ ਹੁੰਦੇ ਨੇ ਇਹਨਾਂ ਦੇ ਵਿੱਚੋਂ ਇੱਕ ਕੰਟੇਨਰ ਹੁੰਦਾ ਹੈ ਤੇ ਇੱਕ ਉਸ ਦਾ ਕੈਪ ਹੁੰਦਾ ਹੈ, ਤੇ ਫੈਕਟਰੀ ਦੇ ਵਿੱਚ ਵਰਕਰ ਇਹ ਚੀਜ਼ ਨੂੰ ਲੈ ਕੇ ਕਨਫਿਊਜ਼ ਨਾ ਹੋ ਜਾਣ ਕਿ ਕੈਪ ਕਿਹੜਾ ਹੈ ਤੇ ਕੰਟੇਨਰ ਕਿਹੜਾ ਹੈ, ਇਸ ਲਈ ਇਸ ਨੂੰ 2 ਰੰਗਾਂ ਦਾ ਕੀਤਾ ਜਾਂਦਾ ਹੈ। ਤੇ ਇਸ ਦਾ ਦੂਜਾ ਕਾਰਨ ਇਹ ਹੈ ਕਿ ਜਿਹੜੇ ਰੰਗ ਹੁੰਦੇ ਨੇ ਉਹ ਇਨਸਾਨ ਦੇ ਉੱਪਰ ਸਾਈਕੋਲੋਜੀਕਲ ਤੌਰ ਤੇ ਕਾਫੀ ਜ਼ਿਆਦਾ ਇਫੈਕਟ ਕਰਦੇ ਨੇ, ਇਸ ਲਈ ਕਈ ਵਾਰ ਜਾਣਬੁੱਝ ਕੇ ਕੈਪਸੂਲ 2 ਰੰਗਾਂ ਦੇ ਬਣਾਏ ਜਾਂਦੇ ਹਨ। ਇਸ ਸਾਂਝੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੌਚਕ ਤੱਥ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ Facebook ਦੇ ਪੇਜ ਜੋਟੀਵੀ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ।